ਹੈਲੋ ਫਰੈਂਡਸ, ਵੈਲਕਮ ਟੂ ਸ਼ੂ ਐਂਡ ਯੂ। ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਵੱਧ ਤੋਂ ਵੱਧ ਨਵੇਂ ਸ਼ੂਜ਼ ਦੀ ਅਨਬਾਕਸਿੰਗ ਦਿਖਾ ਸਕੀਏ ਐਂਡ ਤੁਹਾਡੇ ਨਾਲ ਉਹਨਾਂ ਦੇ ਰਿਵਿਊ ਸ਼ੇਅਰ ਕਰ ਸਕੀਏ। ਅਜੇ ਸ਼ੁਰੂ ਕਰਦੇ ਹਾਂ। ਨਾਈਕੀ ਏਅਰਫੋਰਸ 1 ਦਾ ਹਾਰਡ ਬਾਕਸ ਲੋਕੋ ਐਜ਼ ਯੂਜ਼ਲ। ਪਹਿਲਾਂ ਵੀ ਮੈਂ ਤੁਹਾਡੇ ਨਾਲ ਇਹਦੀ ਅਲੱਗ ਕਲਰ ਦੀ ਡਿਫਰੈਂਟ ਕਲਰ ਦੀ ਅਨਬਾਕਸਿੰਗ ਕੀਤੀ ਹੈ। ਅੱਜ ਵਾਈਟ ਅਤੇ ਗਲੇ ਕਲਰ ਦੀ ਇੱਧਰ ਸਾਈਜ਼ ਚਿੱਟ ਦੀ ਅਨਬਾਕਸਿੰਗ ਕਰਨ ਲੱਗਿਆ। ਸ਼ੁਰੂ ਕਰਦੇ ਹਾਂ। As usual, authenticity, the card, Air Force certificate of authenticity, mean original paper ਨਾਲ covered ਨੇ। पेपर Air Force ਦਾ logo ਹੈ, star, ग्रे ਤੇ ਵਾਈਟ ਕਲਰ ਦਾ ਕੰਬੀਨੇਸ਼ਨ। ਐਜ਼ ਵੈਲ ਲੂਨਰਫੋਰਸ ਡਕ ਸ਼ੂਜ਼, ਪਹਿਲਾਂ ਵੀ ਮੈਂ ਤੁਹਾਡੇ ਨਾਲ ਇਹਦੀ ਕੀਤੀ ਹੈ। ਇਹ ਸਟਾਰਸ ਬਣੇ ਹੋਏ ਨੇ ਅੱਗੇ ਫਰੰਟ 'ਤੇ। ਸੋਲ ਹਾਰਡ ਸੋਲ, ਨਾਈਕੀ ਦਾ ਲੋਗੋ, ਗ੍ਰੇ ਕਲਰ ਦਾ ਸੋਲ ਹੈ। ਸਾਈਡ ਤੋਂ ਗ੍ਰੇ ਅਤੇ ਵਾਈਟ ਦਾ ਕੰਬੀਨੇਸ਼ਨ ਬਣਦਾ ਹੈ। ਬਹੁਤ ਹੀ ਸੋਹਣੇ ਸ਼ੂਜ਼ ਨੇ ਐਂਡ ਏਅਰ ਲਿਖਿਆ ਹੋਇਆ ਵਾਈਟ ਕਲਰ 'ਚ। ਨਾਈਕੀ ਦਾ ਲੋਗੋ, ਟੈਕਸਚਰ ਹੈ ਕੰਪਲੀਟ ਲੈਦਰ ਹੀ ਹੈ। ਬੈਕ 'ਤੇ ਵੱਡਾ ਨਾਈਕੀ ਏਅਰ, ਵਾਈਟ ਕਲਰ ਦੇ ਤਸ਼ਮੇ ਐਂਡ ਟਨ 'ਤੇ ਲੂਨਰਫੋਰਸ 1 ਦਾ ਲੋਗੋ ਗ੍ਰੇ ਕਲਰ ਦੀ ਪੱਟੀ ਜਾਂਦੀ ਹੈ। ਐਂਡ ਟਨ ਥੋੜ੍ਹੀ ਫਲਫੀ ਹੈ। ਇਨਸਾਈਡ ਦਾ ਸ਼ੂਜ਼ ਆਪਾਂ ਦੇਖ ਸਕਦੇ ਹਾਂ ਨਾਈਕੀ ਦਾ ਲੋਗੋ, ਓਨਲੀ ਨਾਈਕੀ ਦਾ ਵਾਈਟ ਚਮਕੀਲੇ ਕਲਰ 'ਚ ਐਂਡ ਇੱਕ ਸਾਈਡ 'ਤੇ ਸਾਈਜ਼ ਚਿੱਟ ਦੀ ਪੱਟੀ ਹੈ। फ्रंट लुक, साइड लुक एंड बैक लुक। कलर कंबीनेशन बहुत सोहना है, लाइट ग्रे, डार्क ग्रे, वाइट तीनों का। हाई नेक ने। थैंक यू।